आज गुरदासपुर राम सिंह दत्त हाल विखे पंजाब किसान यूनियन दा जिला पदरी जनरल इजलास बलबीर सिंह रंधावा सुखदेव सिंह भागोकावां अते अश्विनी कुमार लखन कला दी प्रधानगी हेठ संपन्न होया। इस इजलास विच दिल्ली तो उचेचे तौर ते पहुंचे यूनियन दे सूबा प्रधान रुलदू सिंह मानसा ने बोलदिया कहा कि दिल्ली विच चल रहा मजदूर किसान मोर्चा देश अते दुनिया पद्धर उपर संघर्षां दा एक नवा इतिहास सिरजन जा रहा है। मस्का चस्का टाइम गुरदासपुर तो संजीव कुमार अते जगजीत सिंह दी देखो पूरी रिपोर्ट। मतलब संयुक्त मोर्चा संघर्ष चल रहा दिल्ली के तैयारी वास्ते भी उत्थे वध तो वध चलो तो एक असी कमेटी का संगठन करे अज जिले की कमेटी बनाई हैगी। मेरा ख्याल है भी काफ़ी बड़ी कमेटी बनी हैगी आगू चुने ने गए इतने पंजाब किसान यूनियन की मतलब अच्छ चोन कराई है। सर बार बार नहीं नहीं ये सरकार गलत कहदियां ने एक कदे मुसलमाना सिर लाउंदियां ने कदे सिखां सिर लाउंदियां पिछले साल हुकूमत बदनाम करियां नहीं आ अज्ज संयुक्त मोर्चे नूं बदनाम करें अज तक साडा 400 बंदा शहीद होया उत्थे एक बंदा मतलब उन्हूं कोई कोरोना नहीं होया किसी नूं भी सारिआं दा पोस्ट होएगा तो ना उत्थे कोई ढिल्ला होया ना कोई मूँह बंद सारे तुरे फिरदे सानूं तां होया नहीं उत्थे। मेरा ख्याल है भी तीन दिन का खर्चा पाया उन्हें जिन्ना का पाया भी है जी अज की महंगाई है उहदे नाल डंक मेल होगा वो कल किसानों के खाते ना पावे वो जिहड़े मुलाजमें पेंशन बंद ने जिन्हों तनखा नहीं मिलती ज मजदूर ने ज कोई भी लोग ने जिन्हें 99% लोगों को पैसे पावे वध तो वध पावे इन्ने क पैसे ना कुछ नहीं होना वो गिनती दस देंदे ने भी इन्ने पैसे पा दे हजे तो पैणगे तो देखी जाऊ कम नहीं पैणगे कम ना पैणगे प्रधान जी नहीं बिल्कुल नहीं हैगी। मेरे समातमता मोदी ने एक सोच लिया भी एक नाल तो मेरी यारी टुटी गई लोगों ना जो मैं कहता जो किरती लोग ने उन्होंने भी मैं जोड़े मित्र असल मित्र ने जिन्हें मैंने वोटों वास्ते पैसे दते ने जिन्हें मेरा प्रचार कराया जिन्हें मैंने जहाज वरतन दिता भी मैं उन्होंने तो मित्र बना के रख ला मेरे हिसाब से मोदी के दिमाग चुन यह गल है वो मेरा ख्याल है नहीं मानता इस गलू हूँ उन्हें देख लिया अज वह मैं कहना मन भी जाए दोबारे प्रधानमंत्री तभी नहीं बनता देखता मैं गरंटी करता जो बन जाए ਉਹ ਬਲਾਤਕਾਰ ਨਹੀਂ ਹੋਇਆ ਜਿਸ ਤਰ੍ਹਾਂ ਕਰ ਰਿਹਾ ਕੁੜੀ ਨਾਲ ਛੇੜਛਾੜ ਹੋਈ ਹੈ ਉਹ ਬੰਦਿਆਂ ਨੂੰ ਸਜ਼ਾ ਮਿਲੀ ਆ ਬਾਕ ਦੇ ਪਰਚੇ 'ਚ ਨਾ ਹੋ ਗਿਆ ਸੰਯੁਕਤ ਮੋਰਚਾ ਉਹਦੇ ਨਾਲ ਹੈਗਾ ਅਸੀਂ ਉਸ ਗੱਲ ਨੂੰ ਘਟਣ ਨੂੰ ਮਾੜੀ ਕਹਿੰਦੇ ਹਾਂ। ਹੁਣ ਕਈ ਵਾਰਾਂ ਪ੍ਰੈਸ 'ਚ ਆਉਂਦੀ ਆ ਗੱਲ ਵੀ ਸੰਯੁਕਤ ਮੋਰਚੇ ਵਾਲੇ ਜ਼ਿੰਮੇਦਾਰ ਨੇ ਹੁਣ ਇੱਕ ਪਿੰਡ 'ਚ ਇੱਕ ਘਟਨਾ ਵਾਪਰ ਜੇ ਕੋਈ ਉਹੀ ਜਿਹੀ ਘਟਨਾ ਵਾਪਰ ਸਾਰਾ ਪਿੰਡ ਦੋਸ਼ੀ ਥੋੜ੍ਹੇ ਹੁੰਦਾ ਜਿਹੜਾ ਬੰਦਾ ਕਰੂਗਾ ਉਹ ਭਰੂਗਾ ਹੁਣ ਸਾਡਾ ਪਿੰਡ ਹੈ ਉੱਥੇ ਚਾਰ ਪਿੰਡ ਲਾ ਲਓ ਚਾਰੇ ਧਰਨਾਂ ਦੇ ਅਸੀਂ ਆਪਦੇ ਘਰ ਪਾਈ ਬੈਠੇ ਹਾਂ ਤੰਬੂ ਪਾਈ ਬੈਠੇ ਹਾਂ ਜੇ ਉੱਥੇ ਕਿਸੇ ਨੇ ਘਟਨਾ ਕਰਤੀ ਉਹ ਸਾਰੇ ਤਾਂ ਨਹੀਂ ਜ਼ਿੰਮੇਦਾਰ ਹੁੰਦੇ ਉਸ ਬੰਦੇ ਨੂੰ ਸਜ਼ਾ ਮਿਲੂਗੀ ਅਸੀਂ ਉਹ ਕੁੜੀ ਦੇ ਪਰਿਵਾਰ ਦੇ ਨਾਲ ਵੱਖਰੀ ਬਣਾ ਲਏ ਸਾਡੇ ਵਿੱਚ ਨਹੀਂ ਬਣਦੀ ਉਹਦੀ ਉਹ ਵੱਖਰੀ ਜਿਹੜੀ ਮਰਜ਼ੀ ਆਪਦੀ ਰਣਨੀਤੀ ਬਣਾਵੇ ਸਾਡੇ ਵਿੱਚ ਉਹਨੂੰ ਕੋਈ ਥਾਂ ਨਹੀਂ ਹੈਗਾ। ਸਰ ਦੇਖ ਬਿਮਾਰੀ ਹੈ ਇਹ ਮਹਾਂਮਾਰੀ ਨਹੀਂ ਹੈਗੀ ਮੰਨ ਲਓ ਮੇਰੀ ਇੱਕ ਗੱਲ ਮੈਂ ਪ੍ਰੈਸ ਨੂੰ ਬੇਨਤੀ ਕਰਨੀ ਚਾਹੁੰਦਾ ਬਿਮਾਰੀ ਜ਼ਰੂਰ ਹੈ ਮਹਾਂਮਾਰੀ ਨਹੀਂ ਹੈਗੀ ਸੁੰਗਾ ਹਰ ਇੱਕ ਮੌਤ ਇਹਦੇ ਵਿੱਚ ਪਾਈ ਜਾ ਰਹੀ ਹੈ ਲੋਕਾਂ ਨੂੰ ਡਰਾਇਆ ਜਾ ਰਿਹਾ ਉਹਨਾਂ ਕੰਮ ਨਹੀਂ ਹੈਗਾ ਇਹ ਤਾਂ ਪਿਛਲੇ ਸਾਲ ਦੀ ਆਈ ਹੈ ਹੁਣ ਤਾਂ ਆਪਾਂ ਸਾਰੀ ਮਰ ਜਾਂਦੇ ਮੇਰਾ ਖਿਆਲ ਹੈ ਜਿਹੜੇ ਸਾਲ ਪਹਿਲਾਂ ਥਾਲੀਆਂ ਵਜਾਤੀਆਂ ਤਾੜੀਆਂ ਵਜਾਤੀਆਂ ਕਿਹੜਾ ਦਵਾਈ ਤਿਆਰ ਕਰੀ ਸੀ ਜੇ ਸਰਕਾਰ ਲੋਕਾਂ ਦੀ ਹਮਦਰਦ ਹੁੰਦੀ ਤਾਂ ਹਸਪਤਾਲਾਂ ਦਾ ਪ੍ਰਬੰਧ ਕਰਦੀ ਵੈਂਟੀਲੇਟਰ ਦਾ ਪ੍ਰਬੰਧ ਕਰਦੀ ਆਕਸੀਜਨ ਦਾ ਪ੍ਰਬੰਧ ਕਰਦੀ ਕੋਈ ਕਰਿਆ ਸਾਲ ਲੰਘ ਕੇ ਡੱਕਾ ਨਹੀਂ ਕਰਿਆ ਹੁਣ ਦੁਬਾਰੇ ਫਿਰ ਰੌਲਾ ਪਾ ਲਿਆ ਵੀ ਬਿਮਾਰੀ ਆ ਗਈ ਬਿਮਾਰੀ ਮੈਂ ਤਾਂ ਇਹਨੂੰ ਤੀਸਰੀ ਸੰਸਾਰ ਜੰਗ ਸਮਝਦਾ ਇਹ ਜੰਗ ਹੈ ਇੱਕ ਤਰ੍ਹਾਂ ਦੀ ਇਹ ਮਦਵਾੜੇ ਨੂੰ ਬਿਮਾਰੀ ਨਾ ਕੱਢਣਾ ਚਾਹੁੰਦੇ ਨਹੀਂ ਨਿਕਲਦਾ ਮਤਲਬ ਇੱਥੇ ਇੱਥੋਂ ਤੱਕ ਪੂੰਜੀਵਾਦ ਸਾਮਰਾਜਵਾਦ ਆਪਦੀ ਕਬਰ ਆਪਦੇ ਪੜਦਾ ਅਤੇ ਇਹਨੇ ਪੱਟ ਲਈ ਉਹਦੇ ਵਿੱਚ ਦੱਬਿਆ ਇਸ ਜਨਤਾ ਪ੍ਰੈਸ ਨੂੰ ਬੇਨਤੀ ਕਰਦਾ ਸੀ 7 ਮਹੀਨੇ ਹੋ ਗਏ ਹੁਣ ਲੱਗਿਆ ਨੂੰ ਜੇ ਹਜੇ ਵੀ ਸਾਡੀ ਤਿਆਰੀ ਮਾੜੀ ਹੈ ਮੇਰਾ ਖਿਆਲ ਹੈ ਬਹੁਤ 7 ਮਹੀਨੇ ਹੋ ਗਏ ਅਸੀਂ ਘਰ ਨਹੀਂ ਦੇਖਿਆ ਸਾਡੇ ਵਰਕਰ ਨੇ ਕੀ ਕਹਿਣਾ ਕਿਤੇ ਆਉਂਦੇ ਨੇ ਫਿਰ ਉੱਥੇ ਪਹੁੰਚ ਜਾਂਦੇ ਪੰਜਾਬ ਸਰਕਾਰ ਉਹ ਪੰਜਾਬ ਸਰਕਾਰ ਹੋਵੇ ਉਹ ਸਟੇਟ ਸਰਕਾਰ ਹੋਵੇ ਭਾਰਤ ਦੀ ਸਰਕਾਰ ਉਹ ਤਾਂ ਸਾਨੂੰ ਐਂ ਕਹਿੰਦੇ ਨੇ ਕਦੋਂ ਦੋਨੋਂ ਫੇਲ ਹੋ ਜਾਏ ਇਹ ਕਦੋਂ ਲੀਡਰ ਮਰ ਜਾਣ ਉਹ ਤਾਂ ਖਤਰਾ ਹੋ ਰਿਹਾ ਸਾਤੋਂ ਖਤਰਾ ਮੰਨ ਰਹੇ ਨੇ ਵੀ ਇਹ ਲੀਡਰਾਂ ਦੀ ਤੂਤੀ ਬੋਲੂਗੇ ਇਦੂ ਬਾਅਦ ਉਹ ਇਸ ਕੱਲ੍ਹ ਤੋਂ ਖਤਰਾ ਮੰਨਦੇ ਹੋ ਚਾਹੇ ਅਕਾਲੀ ਦਲ ਹੋਵੇ ਚਾਹੇ ਕਾਂਗਰਸ ਹੋਵੇ ਚਾਹੇ ਆਮ ਵਾਲੇ ਹੋਣ ਉਹ ਤਾਂ ਸਾਨੂੰ ਮਰਿਆਂ ਨੂੰ ਵੇਖਣਾ ਚਾਹੁੰਦੇ ਵੀ ਕਿੱਦੇ ਮਰਨਗੇ ਕੋਈ ਸਾਡੇ ਨਾਲ ਨਹੀਂ ਹੈਗੇ ਮੈਂ ਇੱਕ ਕਹਿਣਾ ਚਾਹੁੰਦਾ ਦੋ ਜਮਾਤਾਂ ਦੇ ਵਿੱਚ ਇੱਕ ਜੰਗ ਹੈ ਜਮਾਤੀ ਜੰਗ ਹੈ ਇੱਕ ਪਾਸੇ 99% ਲੋਕ ਨੇ ਇੱਕ ਪਾਸੇ 1% ਲੋਕ ਨੇ ਇਹਨਾਂ 'ਚੋਂ ਇੱਕ ਨੂੰ ਫਾਂਸੀ ਲੱਗਣੀ ਹੀ ਲੱਗਣੀ ਹੈ ਜੇ ਅਸੀਂ ਸਾਡਾ ਅੰਦੋਲਨ ਕਮਜ਼ੋਰ ਰਹਿ ਗਿਆ ਫਿਰ 99% ਲੋਕਾਂ ਨੂੰ ਫਾਂਸੀ ਲੱਗ ਗਈ ਅਤੇ ਜੇ ਅਸੀਂ ਉੱਤੋਂ ਦੀ ਪੈ ਗਏ ਫਿਰ ਉਹਨਾਂ ਤਾਂ ਲਾਈ ਦੇਣੀ ਹੈ ਉਹ ਤੁਹਾਡੇ ਹਿਸਾਬ ਲਾ ਲਓ ਮੈਂ ਆਪਾਂ ਇੱਥੇ ਬੋਲ ਕੇ ਵੀ ਹਟਿਆ 8 ਘੰਟਿਆਂ ਤੋਂ ਦਿਹਾੜੀ 12 ਘੰਟੇ ਕਰਤੀ ਜਦੋਂ ਉਹਨੇ ਸਾਡੀਆਂ ਜ਼ਮੀਨਾਂ 'ਤੇ ਕਬਜ਼ਾ ਕਰ ਲਿਆ ਸਾਡੀਆਂ ਦੁਕਾਨਾਂ 'ਤੇ ਕਬਜ਼ਾ ਕਰ ਲਿਆ ਵੱਡੇ ਮੌਲ ਖੋਲ੍ਹ ਲਏ ਫਿਰ ਸਾਥੋਂ 18 ਘੰਟੇ ਕੰਮ ਲੈਣਗੇ ਪਹਿਲਾਂ ਅਮਰੀਕਾ 'ਚ ਲੈਂਦੇ ਰਹੇ ਨੇ ਮੈਂ ਭਾਰਤ ਦੇ ਲੋਕਾਂ ਨੂੰ ਬੇਨਤੀ ਕਰਦਾ ਉਹ ਇਕੱਲੇ ਕਿਸਾਨਾਂ ਨੂੰ ਨਹੀਂ ਕਰਦਾ ਮੈਂ 99% ਲੋਕਾਂ ਨੂੰ ਬੇਨਤੀ ਕਰਾਂ ਅੰਦੋਲਨ ਇਹ 99% ਲੋਕਾਂ ਦਾ ਜਨ ਅੰਦੋਲਨ ਹੈ ਇਕੱਲੇ ਕਿਸਾਨਾਂ ਦਾ ਅੰਦੋਲਨ ਨਹੀਂ ਹੈਗਾ ਇਹ ਇੱਕ ਪੂਰੀ ਲੜਾਈ ਆ ਸਾਡੀ।
अगले असं बैठे डटे बैठे मोदी का पहला कई बार पतीला मजता गुजरात उधर मजता सारे मांझा गया इतने यूपी मांझा गया पंजाब मांझा गया तो मेरा ख्याल है पंजाब दियाँ चोणा होणगियां यूपी दियाँ होणगियां उत्थे पतीला मांझ जाणगे।